ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਵਰਲਡ ਪੰਜਾਬੀ ਨਿਊਜ਼ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਰਿਦਮ। ਖਬਰਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਕੁਝ ਖਾਸ ਹੈਡਲਾਈਨਸ ਤੇ। ਆਸਟ੍ਰੇਲੀਆ ਦੇ ਕੁਇਨਜ਼ਲੈਂਡ 'ਚ ਹੋਈ ਗੋਲੀਬਾਰੀ, 2 ਪੁਲਿਸ ਅਧਿਕਾਰੀਆਂ ਸਮੇਤ 6 ਦੀ ਮੌਤ। ਫਰਾਂਸ 'ਚ ਲੀਡਲ ਸਟੋਰ 'ਚ ਇੱਕ ਵਿਅਕਤੀ ਨੇ ਕੁਹਾੜੀ ਨਾਲ ਕੀਤਾ ਹਮਲਾ, ਹਮਲੇ 'ਚ 3 ਲੋਕ ਹੋਏ ਜ਼ਖਮੀ। ਬੋਲਸਨਾਰੋ ਦੇ ਸਮਰਥਕਾਂ ਦੀ ਪੁਲਿਸ ਨਾਲ ਹੋਈ ਹਿੰਸਕ ਝੜਪ, ਕਈ ਵਾਹਨਾਂ ਨੂੰ ਲਾਈ ਗਈ ਅੱਗ। ਤੇ ਹੁਣ ਖਬਰਾਂ ਵਿਸਥਾਰ ਨਾਲ। ਆਸਟ੍ਰੇਲੀਆ ਦੇ ਇੱਕ ਪੇਂਡੂ ਖੇਤਰ ਵਿੱਚ 2 ਪੁਲਿਸ ਅਧਿਕਾਰੀਆਂ ਸਮੇਤ 6 ਲੋਕਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਅਧਿਕਾਰੀਆਂ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਅਧਿਕਾਰੀ ਲਾਪਤਾ ਵਿਅਕਤੀ ਦੀ ਸ਼ਿਕਾਇਤ ਦੀ ਜਾਂਚ ਲਈ ਮੌਕੇ ਤੇ ਪਹੁੰਚੇ ਸਨ, ਫਿਰ ਇਹ ਹਮਲਾ ਹੋਇਆ। ਪੁਲਿਸ ਮੁਤਾਬਿਕ ਇਹ ਘਟਨਾ 12 ਦਸੰਬਰ ਦੀ ਸ਼ਾਮ ਕਰੀਬ 4:45 ਵਜੇ ਵਾਪਰੀ। 4 ਪੁਲਿਸ ਅਧਿਕਾਰੀ ਕੁਇਨਜ਼ਲੈਂਡ ਰਾਜ ਵਿੱਚ ਇੱਕ ਰਿਮੋਟ ਪ੍ਰਾਪਰਟੀ ਤੇ ਪਹੁੰਚੇ ਸਨ ਜਦੋਂ 2 ਹਮਲਾਵਰਾਂ ਨੇ ਵਿੰਬਿਲਾ ਦੇ ਇੱਕ ਪੇਂਡੂ ਖੇਤਰ 'ਚ ਅਧਿਕਾਰੀਆਂ ਤੇ ਗੋਲੀਆਂ ਚਲਾ ਦਿੱਤੀਆਂ। ਉੱਤਰੀ ਫਰਾਂਸ ਦੇ ਜਿਓਮੌਂਟ 'ਚ ਸੋਮਵਾਰ ਸ਼ਾਮ ਨੂੰ ਇੱਕ ਕੁਹਾੜੀ ਨਾਲ ਇੱਕ ਵਿਅਕਤੀ ਦੇ ਲਿਡਲ ਸੁਪਰਮਾਰਕੀਟ ਤੇ ਹਮਲਾ ਕਰਨ ਤੋਂ ਬਾਅਦ 3 ਲੋਕ ਜ਼ਖਮੀ ਹੋ ਗਏ। ਪੀੜਤਾਂ ਵਿੱਚੋਂ 2 ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਦਕਿ ਤੀਜੇ ਵਿਅਕਤੀ ਦੀ ਸੱਟ ਘੱਟ ਗੰਭੀਰ ਸੀ। ਸੂਤਰਾਂ ਨੇ ਦੱਸਿਆ ਕਿ ਵਿਅਕਤੀ ਤੇ ਬਾਅਦ 'ਚ ਆਪਣੇ ਤੇ ਕੁਹਾੜੀ ਚਲਾ ਦਿੱਤੀ ਤੇ ਉਹ ਗੰਭੀਰ ਰੂਪ ਨਾਲ ਆਪ ਵੀ ਜ਼ਖਮੀ ਹੋ ਗਿਆ। ਬ੍ਰਾਜ਼ੀਲ ਦੇ ਰਾਸ਼ਟਰਪਤੀ ਜੇਅਰ ਬੋਲਸੋਨਾਰੋ ਦੇ ਸਮਰਥਕਾਂ ਦੀ ਸੋਮਵਾਰ ਨੂੰ ਪੁਲਿਸ ਨਾਲ ਹਿੰਸਕ ਝੜਪ ਹੋ ਗਈ। ਇਸ ਦੌਰਾਨ ਕਈ ਵਾਹਨਾਂ ਨੂੰ ਅੱਗ ਵੀ ਲਗਾਈ ਗਈ ਤੇ ਰਾਜਧਾਨੀ ਬ੍ਰਾਸੀਲੀਆ ਵਿੱਚ ਸੰਘੀ ਪੁਲਿਸ ਦੇ ਹੈੱਡਕੁਆਰਟਰ ਤੇ ਹਮਲਾ ਕਰਨ ਦੀ ਕਥਿਤ ਕੋਸ਼ਿਸ਼ ਵੀ ਕੀਤੀ ਗਈ। ਅਰਾਜਕਤਾ ਫੈਲਾਉਂਦੇ ਕੁਝ ਪ੍ਰਦਰਸ਼ਨਕਾਰੀਆਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਸਥਾਨਕ ਟੈਲੀਵਿਜ਼ਨ ਚੈਨਲਾਂ ਤੇ ਪ੍ਰਸਾਰਿਤ ਹੋਈਆਂ। ਇਹਨਾਂ 'ਚੋਂ ਕਈ ਲੋਕ ਬ੍ਰਾਜ਼ੀਲ ਦੇ ਝੰਡੇ ਨੂੰ ਦਰਸਾਉਣ ਵਾਲੇ ਪੀਲੇ ਤੇ ਹਰੇ ਰੰਗ ਦੇ ਕੱਪੜੇ ਪਾ ਕੇ ਸ਼ਹਿਰ 'ਚ ਘੁੰਮਦੇ ਨਜ਼ਰ ਆਏ। ਓਨਟਾਰੀਓ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਵੱਲੋਂ ਬਿੱਲ 23 ਪਾਸ ਕੀਤਾ ਗਿਆ। ਉਸ ਬਿੱਲ ਰਾਹੀਂ ਓਨਟਾਰੀਓ 'ਚ ਅਗਲੇ 10 ਸਾਲਾਂ 'ਚ 1.5 ਮਿਲੀਅਨ ਘਰ ਬਣਾਉਣ ਦਾ ਟੀਚਾ ਹੈ। ਹਾਲਾਂਕਿ ਇਸ ਬਿੱਲ ਦਾ ਵਿਰੋਧ ਕੀਤਾ ਗਿਆ ਤੇ ਵਿਰੋਧੀਆਂ ਵੱਲੋਂ ਵੀ ਇਸ ਬਿੱਲ ਦਾ ਵਿਰੋਧ ਕਰਦਿਆਂ ਇਹ ਕਿਹਾ ਗਿਆ ਕਿ ਇਸ ਬਿੱਲ ਰਾਹੀਂ ਪ੍ਰਾਪਰਟੀ ਟੈਕਸ ਵਧੇਗਾ ਤੇ ਵਾਤਾਵਰਣ ਪ੍ਰਭਾਵਿਤ ਹੋਵੇਗਾ। ਪਰ ਫੋਰਡ ਦਾ ਕਹਿਣਾ ਹੈ ਕਿ ਇਸ ਬਿੱਲ ਰਾਹੀਂ ਹਾਊਸਿੰਗ ਦੀ ਸਮਰੱਥਾ ਵਿੱਚ ਵੀ ਵਾਧਾ ਹੋਵੇਗਾ। ਤੇ ਮਿਸਿਸਾਗਾ ਵੀ ਇੱਕ ਅਜਿਹਾ ਸ਼ਹਿਰ ਹੈਗਾ ਜਦੋਂ ਵੀ ਕੋਈ ਲੈਂਡ ਹੁੰਦਾ ਆ ਈਸਟ ਸਾਈਡ ਆਫ ਕੈਨੇਡਾ, ਉਹ ਟੋਰਾਂਟੋ ਪੀਅਰਸਨ ਲੈਂਡ ਹੁੰਦੇ ਆ ਤੇ ਉਹਨਾਂ ਦੀ ਪਹਿਲੀ ਡੈਸਟੀਨੇਸ਼ਨ ਮਿਸਿਸਾਗਾ ਤੇ ब्रैम्पटन ਹੁੰਦੀ ਆ। बिल्डर सिटी को डीसीज देते थे ताकि सिटी बना सकती है, लाइब्रेरी, फायर स्टेशन, पुलिस स्टेशन, स्टॉर्म स्टूअर्स, नए रास्ते, ये सब बनाती है ताकि जैसे जनसंख्या बढ़ रही है ये फैसिलिटीज भी बढ़ती है। और हमारी ये सोच है कि एग्जिस्टिंग टैक्स पेयर पे ये दबाव न जाए। ਪੋਸੀਬਲ ਹੈਗਾ ਕਿ ਸਾਡੇ ਪ੍ਰੋਪਰਟੀ ਟੈਕਸ ਬੇਸ ਉੱਤੇ ਬਹੁਤ ਵੱਡਾ ਹਿੱਟ ਹੋਵੇ, ਬਟ ਜਿਹੜੀ ਸਾਨੂੰ ਅਸ਼ੋਰੈਂਸ ਜਿਹੜਾ ਪ੍ਰੋਵਿੰਸ ਦੇ ਰਿਹਾ ਹੈਗਾ, ਮਿਨਿਸਟਰ ਸਟੀਵ ਕਲਰਕ ਜਿਹੜੇ ਮਿਨਿਸਟਰ ਮਿਊਨਿਸਪਲ ਅਫੇਅਰਸ ਐਂਡ ਹਾਊਸਿੰਗ ਆ, ਉਹਨਾਂ ਨੇ ਇੱਕ ਫਾਰਮਲ ਲੈਟਰ ਵੀ ਇਸ਼ੂ ਕੀਤਾ ਹਰ ਇੱਕ ਮਿਊਨਿਸਪੈਲਿਟੀ ਨੂੰ, ਸਾਰੇ ਮੇਅਰਸ ਨੂੰ ਉਹ ਲੈਟਰ ਗਈ ਹੋਈ ਹੈ ਜਿਹੜੀ ਆਪਾਂ ਵੀ ਪੜ੍ਹੀ ਆ, ਜਿਹਦੇ ਵਿੱਚ ਉਹ ਇਹ ਵਾਅਦਾ ਕਰਦੇ ਆ ਕਿ ਜਿਹੜਾ ਸਾਨੂੰ ਰੈਵਨਿਊ ਦਾ ਲਾਸ ਹੋਊਗਾ ਬਿਕਾਜ਼ ਡੀਸੀਜ਼ ਜਾਂ ਇਹ ਬਿੱਲ ਦਾ ਕਾਰਨ ਜਿਹੜਾ ਵੀ ਸਾਡੇ ਕੋਲ ਜਿਹੜੀ ਰੈਵਨਿਊ ਦਾ ਘਾਟਾ ਹੁੰਦਾ ਆ ਉਹ ਸਾਰੀ ਚੀਜ਼ ਨੂੰ ਪ੍ਰੋਵਿੰਸ ਆਫ ਓਨਟਾਰੀਓ ਪੂਰਾ ਕਰੇਗੀ। ਸੋ ਸਾਨੂੰ ਇਹੀ ਉਮੀਦ ਹੈ ਕਿ ਉਹ ਇਸ ਵਾਅਦੇ ਦੇ ਉੱਤੇ ਖੜੇ ਰਹਿਣ। ਓਨਟਾਰੀਓ ਵਿੱਚ ਹੋਣ ਵਾਲੀਆਂ ਫੈਡਰਲ ਜਿਮਨੀ ਚੋਣਾਂ ਅਜਿਹਾ ਪਹਿਲਾ ਮੌਕਾ ਹੋਣਗੀਆਂ ਜਦੋਂ ਕੈਨੇਡੀਅਨਜ਼ ਨੂੰ ਪੀਅਰ ਪੋਲੀਅਬਰ ਦੇ ਪਾਰਟੀ ਲੀਡਰ ਬਣਨ ਤੋਂ ਬਾਅਦ ਪਹਿਲੀ ਵਾਰੀ ਕੰਜ਼ਰਵੇਟਿਵਜ਼ ਲਈ ਵੋਟ ਪਾਉਣ ਦਾ ਮੌਕਾ ਮਿਲੇਗਾ। ਗ੍ਰੇਟਰ ਟੋਰਾਂਟੋ ਏਰੀਆ 'ਚ ਮਿਸਿਸਾਗਾ ਲੇਕ ਸ਼ੋਰ ਦੇ ਵੋਟਰਜ਼ ਲਿਬਰਲ ਐਮਪੀ ਦੇ ਅਹੁਦੇ ਛੱਡਣ ਤੋਂ ਬਾਅਦ ਇੱਥੇ ਹੋ ਰਹੀਆਂ ਜ਼ਿਮਨੀ ਚੋਣਾਂ 'ਚ ਹਿੱਸਾ ਲੈਣਗੇ। ਐਨਡੀਪੀ ਲੀਡਰ ਜਗਮੀਤ ਸਿੰਘ ਮੁਤਾਬਕ ਇਹ ਚੋਣਾਂ ਫੈਡਰਲ ਪਾਰਟੀਆਂ ਪ੍ਰਤੀ ਲੋਕਾਂ ਦੀ ਰਾਏ ਜਾਣਨ ਦਾ ਵੱਡਾ ਟੈਸਟ ਹੈ। ਮੈਂ ਸਾਰੇ ਕੈਨੇਡਾ ਪਰ ਲੋਕਾਂ ਨੂੰ ਮਿਲਦਾ ਆ ਤੇ ਸਾਰੇ ਲੋਕ ਕਹਿ ਰਹੇ ਨੇ ਕਿ ਸਾਡੇ ਸਿਹਤ ਸੇਵਾਵਾਂ ਦੇ ਵਿੱਚ ਬਹੁਤ ਵੱਡਾ ਸਮੱਸਿਆ ਹੈਗਾ। ਤੁਸੀਂ ਜਿੱਥੇ ਮਰਜ਼ੀ ਦੇਖੋ, ਬ੍ਰੈਂਪਟਨ 'ਚ ਦੇਖੋ, ਮੈਂ ਐਲਬਰਟਾ 'ਚ ਵੀ ਸੀਗਾ, ਐਡਮਿੰਟਨ, ਕੈਲਗਰੀ, ਜਿੱਥੇ ਦੇਖੋ, ਜੇ ਤੁਸੀਂ ਹਸਪਤਾਲ ਜਾਂਦੇ ਹੋ ਤਾਂ ਬਹੁਤ ਜ਼ਿਆਦਾ ਲੰਬੀ ਉਡੀਕ ਹੈ। ਸੋ ਆਪਾਂ ਸਖਤ ਨਿਖੇਧੀ ਕਰ ਰਹੇ ਹਾਂ ਕਿ ਫੈਡਰਲ ਖੇਤਰ ਤੋਂ ਸਾਨੂੰ ਲੀਡਰਸ਼ਿਪ ਦੀ ਲੋੜ ਹੈ। ਪ੍ਰਧਾਨ ਮੰਤਰੀ ਦਾ ਕੰਮ ਹੈ ਕਿ ਹੱਲ ਲੱਭਣੇ, ਨਾ ਕਿ ਬਹਾਨੇ ਲੱਭਣੇ। ਸੋ ਹੁਣ ਤੱਕ ਜਸਟਿਨ ਟਰੂਡੋ ਨੇ ਲੀਡਰਸ਼ਿਪ ਦਿਖਾਇਆ ਨਹੀਂ ਕਿ ਫੈਡਰਲ ਖੇਤਰ ਤੋਂ ਆਪਾਂ ਕੰਮ ਕਰ ਸਕਦੇ ਹਾਂ, ਆਪਾਂ ਸਿਹਤ ਸੇਵਾਵਾਂ ਦੀ ਮਦਦ ਕਰ ਸਕਦੇ ਹਾਂ, ਆਪਾਂ ਲੋਕਾਂ ਦੀ ਮਦਦ ਕਰ ਸਕਦੇ ਹਾਂ। ਸੋ ਆਪਾਂ ਇਹ ਸਾਡੀ ਮੰਗ ਹੈ ਕਿ ਇੱਕਦਮ ਜਿਹੜੇ ਪ੍ਰੀਮੀਅਰਸ ਨਾਲ ਮੁਲਾਕਾਤ ਕਰੋ, ਜੋ ਸਮੱਸਿਆ ਦੇ ਹੱਲ ਉਹ ਪੇਸ਼ ਕਰੋ, ਫੰਡਿੰਗ ਵਧਾਓ
ਤਾਂ ਕਿ ਆਪਾਂ ਸਿਹਤ ਸੇਵਾਵਾਂ 'ਚ ਉਹਨੂੰ ਚੰਗੀ ਤਰ੍ਹਾਂ ਬਣਾ ਸਕਦੇ ਹਾਂ। ਅਤੇ ਇਮੀਗ੍ਰੇਸ਼ਨ ਸਿਸਟਮ ਨੂੰ ਵਰਤੋ ਤਾਂ ਕਿ ਜਿਹੜੇ ਲੋਕ ਬਾਹਰਲੇ ਦੇਸ਼ਾਂ ਤੋਂ ਆਉਂਦੇ ਨੇ, ਜਿਹਨਾਂ ਕੋਲ ਤਜਰਬਾ ਹੈਗਾ ਸਿਹਤ ਸੇਵਾਵਾਂ ਦੇ ਵਿੱਚ, ਉਹਨੂੰ ਆਪਾਂ ਰੈਕਗਨਾਈਜ਼ ਕਰੀਏ ਅਤੇ ਉਹਨੂੰ ਛੇਤੀ ਕੰਮ 'ਤੇ ਲਾਈਏ ਤਾਂ ਕਿ ਉਹ ਵੀ ਆਪਣਾ ਦੇਣ ਦੇ ਸਕਦੇ ਨੇ ਅਤੇ ਸਾਨੂੰ ਵੀ ਫਾਇਦਾ ਹੋ ਸਕਦਾ ਕਿ ਉਹ ਜੋ ਟ੍ਰੇਨਿੰਗ ਲੈ ਕੇ ਇੱਥੇ ਆ ਕੇ ਕੰਮ ਕਰ ਸਕਦੇ ਨੇ। ਸੋ ਬਹੁਤ ਸਾਰੇ ਹੱਲ ਹੈਗੇ, ਪਰ ਹੁਣ ਤੱਕ ਜਸਟਿਨ ਟਰੂਡੋ ਨੇ ਜੋ ਕੰਮ ਕਰਨਾ ਚਾਹੀਦਾ ਨਹੀਂ ਕੀਤਾ। ਅਤੇ ਆਪਾਂ ਜੇ ਮੈਂ ਹੁੰਦਾ ਸੀਗਾ ਪ੍ਰਧਾਨ ਮੰਤਰੀ ਤਾਂ ਮੈਂ ਇੱਕਦਮ ਇਸ ਸਮੱਸਿਆ ਦਾ ਹੱਲ ਲੱਭਦਾ। ਕੰਜ਼ਰਵੇਟਿਵ ਲੀਡਰ PRA ਪੋਇਲੀ ਵਰੇ ਵੱਲੋਂ ਨਿਊ ਬ੍ਰਿੰਸਵਿਕ 'ਚ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਲਿਬਰਲ ਸਰਕਾਰ ਤੇ ਨਿਸ਼ਾਨੇ ਸਾਧੇ ਗਏ। ਪੋਇਲੀ ਵਰੇ ਨੇ ਕਿਹਾ ਹੈ ਕਿ ਲਿਬਰਲ ਸਰਕਾਰ ਕਾਰਬਨ ਟੈਕਸ, ਗੈਸ, ਡੀਜ਼ਲ ਤੇ ਸਾਰੀਆਂ ਵਸਤੂਆਂ ਦੀ ਲਾਗਤ ਨੂੰ ਘੱਟ ਕਰਨ ਦੀ ਥਾਂ ਵਧਾ ਰਿਹਾ ਹੈ, ਜਿਸ ਕਾਰਨ ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ। ਪੋਇਲੀ ਵਰੇ ਨੇ ਇਹ ਵੀ ਕਿਹਾ ਹੈ ਕਿ ਲਿਬਰਲ ਸਰਕਾਰ ਨੂੰ ਕਾਰਬਨ ਟੈਕਸ ਨੂੰ ਰੱਦ ਕਰਨਾ ਚਾਹੀਦਾ ਹੈ ਤੇ ਇਸ ਦੀ ਬਜਾਏ ਜਲਵਾਯੂ ਤਬਦੀਲੀ ਨਾਲ ਲੜਨ ਤੇ ਸਾਡੀ ਧਰਤੀ ਦੀ ਰੱਖਿਆ ਕਰਨ ਲਈ ਟੈਕਨੋਲੋਜੀ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ। Way of life of Atlantic Canadians is under attack by this costly coalition of NDP and Liberals. First, there's the carbon tax, imposed by Ottawa, driving up the cost of home heating, gas, diesel, and everything else that has to be shipped. And Trudeau and the NDP want to triple that tax. Can you imagine, with the cost of living crisis, any worse time to increase a tax on people's cost of living? Instead, we should cancel that tax and instead incentivize technology to fight climate change and protect our earth. Then there's Trudeau's ban on hunting rifles. We know that 80% of the guns used in crime actually come trafficked from the United States and are used by illegal gangsters and gun runners. They are not the guns that are owned by lawful, licensed, trained and tested hunters. It is not the hunter in Grand Falls that is shooting up downtown Toronto. It's the gangster who does repeated offenses and gets out through the revolving door. So a Poilievre government, I'm announcing today, will reverse Justin Trudeau's ban on hunting rifles and shotguns and respect the rural and hunting way of life. I'll also respect First Nations, who are unanimously opposed to this hunting rifle ban. Recently, the Assembly of First Nations even said that this ban could be a violation of First Nations treaty rights, and I agree, and I will never allow that to happen. Finally, we're here to enjoy a beer, a favorite pastime for all Canadians, but one that's about to get more expensive as the Liberals are planning to raise the excise tax on alcohol by another 6%. So if the carbon tax is enough to drive you to drink, well, you'll pay more tax when you do that too. The Poilievre government will cancel tax increases, control government spending, leave more in the people's pockets so dollars go further. We'll put people back in charge of their lives, their paycheck. It'll be a Poilievre government will be on the side of the common people. Their paychecks, their savings. First, I'd sit down with the premiers to talk about how we can work together to get healthcare improved. We can't have this top-down, Ottawa knows best approach is not working. Trudeau's been in power for 7 years now, and healthcare has never been worse in this country because he's trying to impose everything from the top. Second, we saw last week stats from Statistics Canada. It showed that less than 50% of healthcare workers from other parts of the world who've immigrated here are actually able to work in the system. So we have these thousands of nurses and doctors that we bring here as immigrants that could be helping and want to help, but they're blocked by gatekeepers from getting their medical licenses. Many of them have practiced in equally advanced countries. ਕੈਨੇਡਾ 'ਚ ਬੀਤੇ ਦਿਨੀ ਗੋਲੀਆਂ ਮਾਰ ਕੇ ਕਤਲ ਕੀਤੀ ਗਈ ਪੰਜਾਬ ਦੇ ਜ਼ਿਲ੍ਹਾ ਖੰਨਾ ਦੇ ਪਿੰਡ ਕਾਲੜ ਦੀ ਵਸਨੀਕ ਪਵਨਪ੍ਰੀਤ ਕੌਰ ਦਾ ਪਰਿਵਾਰ ਡੂੰਘੇ ਸਦਮੇ ਵਿੱਚ ਹੈ। ਪਵਨਪ੍ਰੀਤ ਦੇ ਪਿਤਾ ਦਵਿੰਦਰ ਸਿੰਘ ਨੇ ਧੀ ਦੀ ਮ੍ਰਿਤਕ ਦੇ ਪੰਜਾਬ ਲਿਆਉਣ ਲਈ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਹੈ। ਪਵਨਪ੍ਰੀਤ ਦੇ ਪਿਤਾ ਦਵਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀ 2 ਧੀਆਂ 'ਚੋਂ ਪਵਨਪ੍ਰੀਤ ਕੌਰ ਵੱਡੀ ਸੀ, ਜੋ ਕਿ 3 ਸਾਲ ਪਹਿਲਾਂ ਕੈਨੇਡਾ ਪੜ੍ਹਨ ਲਈ ਗਈ ਸੀ ਤੇ ਉਹਨਾਂ ਕਿਹਾ ਕਿ ਜੇਕਰ ਉਹਨਾਂ ਨੂੰ ਪਤਾ ਹੁੰਦਾ ਕਿ ਕੈਨੇਡਾ 'ਚ ਪਵਨਪ੍ਰੀਤ ਨੂੰ ਗੋਲੀਆਂ ਮਾਰ ਦਿੱਤੀਆਂ ਜਾਣਗੀਆਂ ਤਾਂ ਉਹ ਕਦੇ ਆਪਣੀ ਧੀ ਨੂੰ ਬਾਹਰ ਨਾ ਭੇਜਦੇ। ਉਹ ਆਪਣੀ ਧੀ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਲਈ ਕੋਸ਼ਿਸ਼ਾਂ ਕਰ ਰਹੇ ਨੇ ਤੇ ਉਹਨਾਂ ਨੇ ਸਰਕਾਰ ਨੂੰ ਮਦਦ ਕਰਨ ਦੀ ਅਪੀਲ ਕੀਤੀ ਹੈ ਤਾਂ ਜੋ ਉਸ ਦਾ ਸੰਸਕਾਰ ਉਸ ਦੇ ਜੱਦੀ ਪਿੰਡ 'ਚ ਕੀਤਾ ਜਾ ਸਕੇ।
ਘਟਨਾ ਹੋਈ ਹੈ ਗੈਸ ਸਟੇਸ਼ਨ ਤੇ ਕੰਮ ਕਰ ਰਹੀ ਸੀਗੀ, ਅਚਾਨਕ ਕੋਈ ਬੰਦਾ ਆਇਆ ਤੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਮੇਰੀ ਬੇਟੀ। ਮੇਰੇ ਕੋਲ ਰਹਿੰਦੀ, ਮੇਰੇ ਨਾਲ ਪਿਆਰ ਗੱਲਾਂ ਸੀ ਹੋਰ ਕਰ ਲੈਂਦੀਆਂ, 3 ਸਾਲ ਸਾਡੇ ਨਾਲ ਹੋਰ ਰਹਿ ਲੈਂਦੀ। ਜੇ ਇਸ ਭਾਣੇ ਦਾ ਮੈਨੂੰ ਪਤਾ ਹੁੰਦਾ, ਮੈਂ ਦੀ ਬੱਚੀ ਕਦੇ ਕੋ ਪੁੱਤ ਵੀ ਹੋਈ ਸੀ, ਸਾਡੀ ਧੀਆਂ ਵੀ ਗਈ, ਪੁੱਤ ਵੀ ਸਸਤਾ, ਪੁੱਤ ਵੀ ਕਦੇ ਆਸ ਨਹੀਂ ਰੱਖੀ ਦਿੱਤੀ ਮੈਂ ਤਾਂ। ਹਾਏ ਸਾਡੇ ਤਾਂ ਪੁੱਤ ਬਣਾਏ ਹੋਏ ਸੀ, ਪੁੱਤਾਂ ਤੋਂ ਵੀ ਵੱਧ ਕੇ ਸੀ ਸਾਨੂੰ। ਹਾਏ ਪੁੱਤ ਮੈਨੂੰ ਮਿਲ ਜਾਏ ਇੱਕ ਵਾਰੀ ਆ ਕੇ। ਲਾਸਟ ਵਾਰ ਵਧੀਆ ਹੋਈਆਂ ਵੀਡੀਓ ਕਾਲ ਤੇ ਵਧੀਆ ਗੱਲ ਹੋਈ ਸਾਡੀ। ਦੋ ਦਿਨ 3 ਦਿਨ ਪਹਿਲਾਂ ਦੀ ਗੱਲ ਸੀ। ਉਹ 2 ਦਿਨ ਬਾਅਦ ਉਹਦੀ ਡਬਲ ਸ਼ਿਫਟ ਸੀਗੀ, ਉਹ ਵੀ ਗੱਲ ਨਹੀਂ ਕਰੀ। ਮੈਂ ਗੱਲ ਕਰੀ ਖਾਲੀ ਮੰਮੀ ਮੈਂ ਥੱਕ ਕੇ ਦੁਬਾਰਾ ਸ਼ਿਫਟ ਤੇ ਜਾਣਾ। ਉਹ ਦੂਜੇ ਦਿਨ ਉਹ ਸੌਂ ਗਈ ਸੀਗੀ। ਤੀਜੇ ਦਿਨ ਤੋਂ ਕੰਮ ਹੋ ਗਿਆ ਸਾਰਾ ਕੁਛ। ਉਧਰ ਅੰਟਾਰੀਓ ਦੀ ਪੀਲ ਰੀਜਨਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਇਸੇ ਸੰਬੰਧੀ ਉਹਨਾਂ ਨੇ ਸੀਸੀਟੀਵੀ ਫੁਟੇਜ ਸਾਂਝਾ ਕਰਦਿਆਂ ਲੋਕਾਂ ਨੂੰ ਇੱਕ ਅਪੀਲ ਵੀ ਕੀਤੀ ਹੈ। ਦੁੱਖ ਦੀ ਗੱਲ ਹੈ ਕਿ ਉਸ ਦਿਨ 21 ਸਾਲਾਂ ਦੀ ਪਵਨਪ੍ਰੀਤ ਕੌਰ ਦਾ ਕਤਲ ਗੋਲੀਆਂ ਮਾਰ ਕੇ ਕੀਤਾ ਗਿਆ। ਵਿਆਪਕ ਵੀਡੀਓ ਕੈਨਵਸਿੰਗ ਅਤੇ ਗਵਾਹਾਂ ਦੀਆਂ ਇੰਟਰਵਿਊਆਂ ਰਾਹੀਂ ਜਾਂਚਕਾਰਾਂ ਨੇ ਇਹ ਨਿਰਧਾਰਿਤ ਕੀਤਾ ਹੈ ਕਿ ਸ਼ੱਕੀ ਵਿਅਕਤੀ ਗੋਲੀਬਾਰੀ ਤੋਂ 3 ਘੰਟੇ ਪਹਿਲਾਂ ਕਤਲੇਆਮ ਦੇ ਦ੍ਰਿਸ਼ ਦੇ ਆਸ-ਪਾਸ ਪੈਦਲ ਗਿਆ ਸੀ। ਇਸ ਸਮੇਂ ਦੌਰਾਨ ਉਸ ਨੂੰ ਪੈਦਲ ਘੁੰਮਦੇ ਅਤੇ ਸਾਈਕਲ ਚਲਾਉਂਦੇ ਦੇਖਿਆ ਗਿਆ। ਵੀਡੀਓ ਫੁਟੇਜ ਤੋਂ ਪਤਾ ਲੱਗਦਾ ਹੈ ਸ਼ੱਕੀ ਨੇ ਪਵਨਪ੍ਰੀਤ ਨੂੰ ਗੋਲੀ ਮਾਰਨ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਹੁੱਡੀ ਸਿਰ ਉੱਤੇ ਪਾਈ ਸੀ। ਗੋਲੀਬਾਰੀ ਤੋਂ ਬਾਅਦ ਸ਼ੱਕੀ ਨੂੰ ਕ੍ਰੈਡੀਵੀ ਰੋਡ ਦੇ ਪਾਰ ਪੱਛਮ ਵੱਲ, ਫਿਰ ਬਟਾਨੀਆ ਰੋਡ ਦੇ ਪੱਛਮ ਵੱਲ ਅਤੇ ਕੈਮਗ੍ਰੀਨ ਸਰਕਲ ਦੇ ਪੱਛਮ ਵੱਲ ਨੂੰ ਭੱਜਦਾ ਦੇਖਿਆ ਗਿਆ। ਪੁਲਿਸ ਨੇ ਸਾਈਕਲ ਨੂੰ ਲੱਭ ਕੇ ਜ਼ਬਤ ਕਰ ਲਿਆ ਹੈ, ਜਿਸ ਨੂੰ ਮੈਰੂਨ ਰੰਗ ਦੀ ਸਪੋਰਟਟੈਕ ਰਿਜ ਰਨਰ ਮਾਊਂਟੇਨ ਬਾਈਕ ਦੱਸਿਆ ਗਿਆ ਹੈ। ਹੋ ਸਕਦਾ ਹੈ ਕਿ ਇਹ ਸਾਈਕਲ ਚੋਰੀ ਦਾ ਹੋਵੇ। ਸੋ ਪੁਲਿਸ ਆਪ ਸਭ ਨੂੰ ਅਪੀਲ ਕਰਦੀ ਹੈ, ਅਗਰ ਕਿਸੇ ਵੀ ਵਿਅਕਤੀ ਦੇ ਕੋਲ ਇਹੋ ਜਿਹੀ ਬਾਈਕ ਹੈ ਤਾਂ ਉਸ ਦੀ ਜਾਂਚ ਕਰਨ ਅਤੇ ਇਹ ਯਕੀਨੀ ਬਣਾਉਣ ਕਿ ਤੁਹਾਡੇ ਕੋਲ ਅਜੇ ਵੀ ਹੈ। ਜੇਕਰ ਤੁਹਾਨੂੰ ਪਤਾ ਲੱਗਦਾ ਹੈ ਕਿ ਇਹ ਗੁੰਮ ਹੈ ਤਾਂ ਕਿਰਪਾ ਕਰਕੇ ਸਾਡੇ ਹੋਮਸਾਈਡ ਬਿਊਰੋ ਨਾਲ ਸੰਪਰਕ ਕਰੋ, ਭਾਵੇਂ ਤੁਸੀਂ ਪਹਿਲਾਂ ਹੀ ਚੋਰੀ ਦੀ ਰਿਪੋਰਟ ਲਿਖਾਈ ਹੋਵੇ। ਪੁਲਿਸ ਨੇ ਅੱਗੇ ਇਹ ਨਿਸ਼ਚਿਤ ਕੀਤਾ ਹੈ ਕਿ ਪੈਟਰੋ ਕੈਨੇਡਾ ਸਟੇਸ਼ਨ ਦੇ ਕਾਰ ਵਾਸ਼ ਅਤੇ KFC ਰੈਸਟੋਰੈਂਟ ਡਰਾਈਵ ਥਰੂ ਦੇ ਲਾਗੇ ਕਈ ਕਾਰਾਂ ਸਨ। ਅਸੀਂ ਮੰਗ ਕਰਦੇ ਹਾਂ ਕਿ ਅਗਰ ਕਿਸੇ ਵੀ ਵਿਅਕਤੀ ਕੋਲ ਸ਼ਾਮ ਦੇ 6 ਵਜੇ ਤੋਂ ਰਾਤ ਦੇ 12 ਵਜੇ ਤੱਕ ਦੀ ਡੈਸ਼ ਕੈਮ ਫੁਟੇਜ ਹੈ ਤਾਂ ਉਸ ਨੂੰ ਚੈੱਕ ਕਰੋ, ਕਿਉਂਕਿ ਤੁਹਾਡੇ ਕੈਮਰੇ ਵਿੱਚ ਇਸ ਘਟਨਾ ਦੀ ਅਗਵਾਈ ਕਰਨ ਦੇ ਮਹੱਤਵਪੂਰਨ ਸਬੂਤ ਹੋ ਸਕਦੇ ਹਨ। ਦੱਸ ਨਹੀਂ ਸਕਦੇ ਕਿਸੇ ਨੂੰ ਵੀ ਅਸੀਂ ਕਿਵੇਂ ਟਾਈਮ ਲੰਘਾ ਰਹੇ ਹਾਂ। ਉਹਦੀ ਮਾਤਾ ਦਾ ਮਦਰ ਦਾ ਇੰਨਾ ਬੁਰਾ ਹਾਲ ਹੈ, ਸਾਤੋਂ ਚੱਲ ਨਹੀਂ ਹੁੰਦੀ। 4 ਦਿਨ ਹੋ ਗਏ ਰੋਟੀ ਤੱਕ ਨਹੀਂ ਖਾਧੀ ਉਹਨੇ। ਸੰਸਕਾਰ ਇੱਧਰ ਹੀ ਲਿਆਵਾਂਗੇ, ਇੱਧਰ ਹੀ ਕਰਾਂਗੇ, ਉੱਧਰ ਅਸੀਂ ਲਿਜਾ ਨਹੀਂ ਸਕਦੇ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਬੇਟੀ ਨੂੰ ਖਤਮ ਕਰਤੀ ਜ਼ਿੰਦਗੀ ਉਹਦੀ। ਇਹੀ ਅਪੀਲ ਕਰਨਾ ਚਾਹੁੰਦਾ ਜੀ, ਬਸ ਸਾਡੀ ਬੇਟੀ ਦਾ ਕਾਤਲ ਫੜਿਆ ਜਾਵੇ। ਓਨਟਾਰੀਓ ਸਰਕਾਰ ਵੱਲੋਂ ਓਨਟਾਰੀਓ ਕਾਉਂਸਲਰ ਆਫ ਐਜੂਕੇਸ਼ਨ ਵਰਕਰਸ ਦੀ ਨੁਮਾਇੰਦਗੀ ਵਾਲੇ ਸਕੂਲ ਸਟਾਫ ਨਾਲ ਡੀਲ ਸਿਰੇ ਚੜਾ ਲਈ ਗਈ ਹੈ। ਓਨਟਾਰੀਓ ਕਾਉਂਸਲਰ ਆਫ ਐਜੂਕੇਸ਼ਨ ਵਰਕਰਸ ਵੱਲੋਂ ਜਾਰੀ ਕੀਤੇ ਗਏ ਬਿਆਨ 'ਚ ਇਹ ਵੀ ਕਿਹਾ ਗਿਆ ਹੈ ਕਿ ਇਹ ਡੀਲ ਬਾਰਗੇਨਿੰਗ ਕਾਉਂਸਲ, ਦ ਕਾਉਂਸਲ ਆਫ ਟਰਸਟੀਜ਼ ਐਸੋਸੀਏਸ਼ਨ ਐਂਡ ਦ ਪ੍ਰੋਵਿੰਸ ਦਰਮਿਆਨ ਕਈ ਦਿਨਾਂ ਤੱਕ ਚੱਲੀ ਗੱਲਬਾਤ ਤੋਂ ਬਾਅਦ ਸਿਰੇ ਚੜੀ ਹੈ। ਇਹ ਵੀ ਕਿਹਾ ਗਿਆ ਹੈ ਕਿ ਆਉਣ ਵਾਲੇ ਕੁਝ ਹਫ਼ਤਿਆਂ 'ਚ ਪ੍ਰੋਵਿੰਸ ਭਰ ਦੇ ਉਹਨਾਂ ਮੈਂਬਰਾਂ ਵੱਲੋਂ ਇਸ ਉੱਤੇ ਮੋਹਰ ਲਾਉਣ ਦਾ ਕੰਮ ਕੀਤਾ ਜਾਵੇਗਾ। Our new collective agreement will not pull schools out of the Ford-induced crisis they are in, but it's the best deal we've had in decades because we fought for it. For me, myself, in my 20 years, I've never had $1 a year raised in my 20 years as an EA. I think it's a strong mandate from the members that this agreement respects their interests. Schools are not stable. This minister will stand up here and tell you that everything's fine. They're not. It's not stable. We're going to keep up the pressure on the government until the government finally listens and makes those investments that we need in our education system. Hope that the actions that have happened in November will serve as a warning to the government. It has been incredibly challenging, and many of our ed workers, just like the QP workers, have 2 or 3 jobs in order to get by. So we're looking for some sort of recognition of the increasing cost. We'll work with them to land a fair deal for workers that keeps kids in class. That is our #1 priority. ਫੈਡਰਲ ਇਮੀਗ੍ਰੇਸ਼ਨ ਮੰਤਰੀ ਸੀਨ ਫਰੇਜ਼ਰ ਨੇ ਐਲਾਨ ਕੀਤਾ ਹੈ ਕਿ ਸਰਕਾਰ ਉਹਨਾਂ ਲੋਕਾਂ ਦੇ ਪਰਿਵਾਰਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜਿਹੜੇ ਕੈਨੇਡਾ ਵਿੱਚ ਵਰਕ ਪਰਮਿਟ ਤੇ ਰਹਿ ਰਹੇ ਨੇ। ਮੰਤਰੀ ਨੇ ਇਹ ਵੀ ਦੱਸਿਆ ਹੈ ਕਿ ਸਰਕਾਰ ਵੱਲੋਂ ਟੈਂਪਰੇਰੀ ਫੋਰਨ ਵਰਕਰਸ ਪ੍ਰੋਗਰਾਮ ਤਹਿਤ ਮੌਜੂਦਾ ਵਰਕ ਪਰਮਿਟ ਹੋਲਡਰਾਂ ਦੇ ਜੀਵਨ ਸਾਥੀ ਤੇ ਕੰਮ ਕਰਨ ਦੀ ਉਮਰ ਵਾਲੇ ਬੱਚਿਆਂ ਲਈ ਓਪਨ ਵਰਕ ਪਰਮਿਟ ਯੋਗਤਾ ਦਾ ਪਸਾਰ ਕੀਤਾ ਜਾ ਰਿਹਾ ਹੈ। IRCC ਆਫ ਲੇਟ ਆਪਾਂ ਨੂੰ ਲੋਟਸ ਆਫ ਸਰਪ੍ਰਾਈਜ਼ਸ ਥਰੋ ਕਰ ਰਹੀ ਹੈ। ਜਿਵੇਂ ਥੋੜੇ ਚਿਰ ਪਹਿਲਾਂ
IRCC ने स्टूडेंट्स ਨੂੰ 40 ਟਾਈਮਸ ਜਿਹੜੇ ਫੁੱਲ ਟਾਈਮ ਸਟੂਡੈਂਟਸ ਉਹਨਾਂ ਨੂੰ 40 ਟਾਈਮਸ ਵਰਕਿੰਗ ਵਾਸਤੇ ਅਲਾਉ ਕਰਤਾ ਸੀਗਾ ਐਂਡ ਜਿਹੜੀ ਉਹਨਾਂ ਦੀ ਹੁਣ ਕਰੰਟ ਕੈਨੇਡੀਅਨ ਲੇਬਰ ਸ਼ਾਰਟੇਜਿਸ ਚੱਲ ਰਹੀ ਆਈ ਬਲੀਵ ਉਹਨੂੰ ਕੰਸੀਡਰ ਕਰਦੇ ਹੋਏ ਹੁਣ IRCC ਨੇ ਇੱਕ ਨਵਾਂ ਉਪਰਾਲਾ ਕੀਤਾ ਹੈ ਜਿਹਦੇ ਵਿੱਚ ਫॉर एग्जांपल ਇੱਕ ਇਮੀਗ੍ਰੇਸ਼ਨ ਦੀ ਇੱਕ C41 ਕੈਟਾਗਰੀ ਹੈ ਜਿਹੜੀ ਸਕਿਲਡ ਵਰਕਰ ਦੀ ਕੈਟਾਗਰੀ ਹੈ ਉਹਦੇ 'ਚ ਸਕਿਲਡ ਵਰਕਰ ਪਹਿਲਾਂ ਆਪਣੇ ਸਪਾਊਸਿਸ ਨੂੰ ਆਊਟਸਾਈਡ ਕੈਨੇਡਾ ਤੋਂ ਜੇਕਰ ਉਹ ਸਕਿਲਡ ਜਿਹੜੇ ਸਪਾਊਸਿਸ ਵਿਦਨ ਕੈਨੇਡਾ ਹੈਗੇ ਆ ਜੇਕਰ ਉਹ ਕਿਸੇ ਪਰਟੀਕੂਲਰ ਸਕਿੱਲ ਵਿੱਚ ਜੌਬ ਕਰ ਰਹੇ ਸੀ ਜਿਹਨੂੰ ਆਪਾਂ ਨੌਕ 0A ਔਰ B ਕੈਟਾਗਰੀ ਕਹਿੰਦੇ ਸੀ ਬੇਸਿਕਲੀ ਦੇ ਵਰ ਸਕਿਲਡ ਕੈਟਾਗਰੀਜ਼ ਜੇ ਉਸ 'ਚੋਂ ਜੌਬ ਕਰ ਰਹੇ ਹੁੰਦੇ ਸੀਗੇ ਤੇ ਆਪਣੇ ਸਪਾਊਸਿਸ ਨੂੰ ਉਹ ਆਊਟਸਾਈਡ ਕੈਨੇਡਾ ਤੋਂ ਬੁਲਾ ਸਕਦੇ ਸੀਗੇ ਬਟ ਹੁਣ ਵਿਦ ਦਾ ਰੀਸੈਂਟ ਅਨਾਊਂਸਮੈਂਟ ਹੁਣ ਜਿਹੜੇ ਇੱਥੇ ਕੈਨੇਡੀਅਨ ਵਰਕਰਸ ਆ ਜਿਹੜੇ ਚਾਹੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੋਲਡਰਸ ਆ ਚਾਹੇ ਕਲੋਜ਼ਡ ਵਰਕ ਪਰਮਿਟ ਤੇ ਹੈਗੇ ਉਹ ਕਿਸੇ ਵੀ ਸਕਿਲਡ ਕੈਟਾਗਰੀ ਜੌਬ ਕਰ ਰਹੇ ਚਾਹੇ ਸਕਿਲਡ ਕੈਟਾਗਰੀ ਜੌਬ ਕਰ ਰਹੇ ਆ ਚਾਹੇ ਨਾਨ ਸਕਿਲਡ ਕਰ ਰਹੇ ਆ ਪਰ ਸੇ ਉਹ ਹੁਣ ਸਾਰੇ ਹੀ ਆਪਣੇ ਸਪਾਊਸਿਸ ਨੂੰ ਤੇ ਸੈਕੰਡਲੀ ਆਪਣੇ ਡਿਪੈਂਡੈਂਟ ਚਿਲਡਰਨ ਜਿਹੜੇ ਕਿ ਵਰਕਿੰਗ ਏਜ ਵਿੱਚ ਵੀ ਹੈਗੇ ਉਹਨਾਂ ਨੂੰ ਦੇ ਕੈਨ ਕਾਲ ਹੇਅਰ ਔਨ ਵਰਕ ਪਰਮਿਟ ਸੋ ਇਟਸ ਅ ਵੈਰੀ ਗੁੱਡ ਨਿਊਜ਼ ਫॉर ਆਲ ਦਾ ਸਟੇਕ ਹੋਲਡਰਸ ਬੇਸਿਕਲੀ ਦੇਖੋ ਜਿਵੇਂ ਨਾ ਆਈ ਬਲੀਵ ਕਿ ਇਟਸ ਸ਼ੀਅਰ ਬਿਕॉज ਆਫ ਦਾ big huge labor shortages which Canada is currently facing ਠੀਕ ਹੈ ਕਿਉਂਕਿ ਇਹ ਸਪਾਊਸਿਸ ਨੂੰ ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਕਿ ਜਿਹੜੇ ਸਕਿਲਡ ਵਰਕਰ ਸੀ ਉਹ ਪਹਿਲਾਂ ਵੀ ਬੁਲਾ ਸਕਦੇ ਸੀਗੇ ਬਟ ਉਹ ਸਿਰਫ ਇੱਕ ਸਰਟਨ ਸਕਿੱਲ ਸੈਟ ਵਾਲੇ ਜਿਹੜੇ ਸਰਟਨ ਸਕਿੱਲ ਟਾਈਪ ਦੀ ਜੌਬ ਕਰ ਰਹੇ ਸੀ ਜਿਹਨੂੰ ਆਪਾਂ ਨੌਕ 0A ਵੀ ਬੋਲਦੇ ਸੀਗੇ ਤੇ ਹੁਣ ਉਹ ਟੀਅਰ ਸਿਸਟਮ ਚੇਂਜ ਹੋ ਗਿਆ ਹੈ ਹੁਣ ਉਹ ਟੀਅਰ 0 1 2 ਤੇ 3 'ਚ ਫਾਲ ਕਰਦੇ ਆ ਠੀਕ ਹੈ ਉਹੀ ਸਿਰਫ ਬੁਲਾ ਸਕਦੇ ਸੀਗੇ ਤੇ ਹੁਣ ਉਹ ਸਭ ਵਾਸਤੇ ਓਪਨ ਕਰਤਾ ਠੀਕ ਹੈ ਕਿਉਂਕਿ ਆਪਾਂ ਦੇਖੇ ਨਾ ਦੇਰ ਇਜ਼ ਇੱਕ ਪੈਟਰਨ ਵੀ ਆਪਾਂ ਵੇਖ ਸਕਦੇ ਹਾਂ ਫॉर एग्जांपल ਪਹਿਲਾਂ ਜਿਹੜੇ ਸਟੂਡੈਂਟ ਸੀਗੇ ਉਹਨਾਂ ਨੂੰ ਅਲਾਉ ਕਰਤਾ ਕਿ ਹੁਣ ਉਹ ਫੁੱਲ ਟਾਈਮ ਵਰਕ ਕਰ ਸਕਦੇ ਆ ਹੁਣ ਇੱਕ ਸਪਾਊਜ਼ਲ ਜਿਹੜੇ ਇੱਥੇ ਦੇ ਕੈਨੇਡੀਅਨ ਸਪਾਊਜ਼ਸ ਆ ਜਿਹਨੂੰ ਆਪਾਂ ਪ੍ਰਿੰਸੀਪਲ ਫੋਰਨ ਨੈਸ਼ਨਲਸ ਬੋਲਦੇ ਆ ਉਹਦਾ ਵੀ ਇਹਨਾਂ ਨੇ ਸਪੈਕਟਰਮ ਜਿਹੜਾ ਹੈਗਾ ਇਨਕਰੀਜ਼ ਕਰਤਾ ਪਹਿਲਾਂ ਅਗੇਨ ਐਜ਼ ਆਈ ਟੋਲਡ ਕਿ ਲਿਮਿਟਡ ਸਕਿੱਲ ਸੈਟ ਵਾਲੇ ਸੀਗੇ ਹੁਣ ਸਾਰੇ ਦੇ ਸਾਰੇ ਸਟਾਰਟਿੰਗ ਫਰੋਮ ਜਨਵਰੀ 2023 ਤੇ ਇਹ 3 ਫੇਸਿਸ ਵਿੱਚ ਇਹਨੂੰ ਰੋਲ ਆਊਟ ਕਰਨਗੇ ਤੇ ਕਾਫੀ ਸਾਰੇ ਇੱਥੇ ਜਿਹੜੇ ਕੈਨੇਡਾ ਬੇਸਡ ਸਪਾਊਸਿਸ ਹੈਗੇ ਆ ਜਿਨ੍ਹਾਂ ਨੂੰ ਆਪਾਂ ਪ੍ਰਿੰਸੀਪਲ ਫੋਰਨ ਨੈਸ਼ਨਲਸ ਕਹਿੰਦੇ ਆ ਆਪਣੇ ਸਪਾਊਸਿਸ ਨੂੰ ਆਊਟਸਾਈਡ ਦਾ ਕੰਟਰੀ ਤੋਂ ਵੀ ਬੁਲਾ ਸਕਣ ਉਹਨਾਂ ਨੇ ਟਾਰਗੇਟਸ ਤਾਂ ਕੱਢੇ ਨੇ ਕਾਫੀ ਕਿ ਮੈਨੂੰ ਹੁਣ ਨੰਬਰ ਨਹੀਂ ਹੈਗਾ ਮੇਰੇ ਦਿਮਾਗ ਦੇ ਵਿੱਚ ਪਰ ਕਹਿੰਦੇ ਨੇ ਇਮੀਗ੍ਰੈਂਟਸ ਬੁਲਾਉਣੇ ਨੇ ਇਹਨਾਂ ਨੇ ਆਲ ਓਵਰ ਦ ਵਰਲਡ ਬਟ ਆਈ ਥਿੰਕ ਇਹਨਾਂ ਨੂੰ ਹੁਣ ਮੇਰੇ ਵਰਗੇ ਪ੍ਰੋਫੈਸ਼ਨਲਸ ਨਹੀਂ ਚਾਹੀਦੇ ਹੈਗੇ ਮੇਰਾ ਪ੍ਰੋਫੈਸ਼ਨ ਆਰਕੀਟੈਕਟ ਹੈਗਾ ਤੇ ਮੈਂ ਕਾਫੀ ਆਪਣੇ ਨਾਲਦਿਆਂ ਨੂੰ ਦੇਖਿਆ ਤੇ ਐਵਰੀਵਨ ਇਜ਼ ਸਟਰਗਲਿੰਗ ਇਹਨਾਂ ਨੂੰ ਹੁਣ ਸਿਰਫ ਆਈ ਥਿੰਕ ਲੇਬਰ ਚਾਹੀਦੀ ਹੈਗੀ ਹੈ ਤੇ ਜੋ ਇਹਨਾਂ ਨੂੰ ਬਸ ਜਿਹੜੀ ਲੇਬਰ ਸ਼ਾਰਟੇਜ ਹੈਗੀ ਆ ਉਹ ਸੋਲਵ ਕਰੇ ਬਟ ਦੇ ਡੋਂਟ ਨੀਡ ਐਨੀ ਪ੍ਰੋਫੈਸ਼ਨਲਸ ਤੇ ਐਜੂਕੇਟਿਡ ਬੰਦੇ ਇਹਨਾਂ ਨੂੰ ਨਹੀਂ ਚਾਹੀਦੇ ਹੈਗੇ ਹੁਣ ਆਈ ਥਿੰਕ ਬਟ ਆਉਣ ਵਾਲੇ ਟਾਈਮ ਦੇ ਵਿੱਚ ਆਈ ਫੀਅਰ ਕਿ ਪ੍ਰੋਫੈਸ਼ਨਲਸ ਕੀ ਕਰਨਗੇ ਤੇ ਕਿੱਥੇ ਆਈ ਜਸਟ ਫੀਅਰ ਅਬਾਊਟ ਦੈਟ like in early 2023 there are certain projections ਕਿ ਜਿਵੇਂ ਇਮੀਗ੍ਰੇਸ਼ਨ ਹੁਣ ਤੱਕ ਨਾ ਸ਼ੀਅਰ ਇਟਸ CRS ਸਕੋਰ ਬੇਸਡ ਹੈ ਫॉर एग्जांपल ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਹੁਣੇ CRS ਸਕੋਰ ਹੈ ਬਹੁਤ ਹਾਈ ਜਾ ਰਿਹਾ ਇਟਸ ਲਾਈਕ ਰਾਈਟ ਨਾਓ ਇਟਸ ਨੀਅਰਿੰਗ 500 ਪੁਆਇੰਟਸ ਜਿਹੜਾ ਲਾਸਟ ਈਅਰ ਸੀ 492 CRS ਸਕੋਰ ਸੀ ਆਈ ਬਲੀਵ BC ਵਿੱਚ ਜਦੋਂ ਵੀ ਕੋਈ ਵਿਅਕਤੀ ਕਿਸੇ ਤਰ੍ਹਾਂ ਦੀ ਹਿੰਸਾ ਜਾਂ ਟਰਾਮਾ ਦਾ ਸ਼ਿਕਾਰ ਹੁੰਦਾ ਹੈ ਤਾਂ ਉਹਨਾਂ ਨੂੰ BC 'ਚ ਪੁਲਿਸ ਏਜੰਸੀਆਂ ਵੱਲੋਂ ਪ੍ਰੋਫੈਸ਼ਨਲ ਵਿਕਟਮ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ ਅਤੇ ਅਜਿਹੀ ਮਦਦ ਹੀ ਕਤਲ ਕੇਸਾਂ ਆਦਿ ਦੇ ਪੀੜਤਾਂ ਦੇ ਪਰਿਵਾਰਾਂ ਨੂੰ ਵੀ ਦਿੱਤੀ ਜਾਂਦੀ ਹੈ ਪਰ ਇਹ ਸਾਰਾ ਸਿਸਟਮ ਕਿਸ ਤਰ੍ਹਾਂ ਕੰਮ ਕਰਦਾ ਹੈ ਇਸ ਮਾਮਲੇ 'ਚ ਆਈ ਹਿੱਟ ਵਿਕਟਮ ਸਰਵਿਸ ਦੀ ਅਧਿਕਾਰੀ ਲਵਪ੍ਰੀਤ ਬਰਾੜ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਜਿਹੜਾ ਮੇਰਾ ਰੋਲ ਆਈ ਹਿੱਟ ਵਿੱਚ ਉਹ ਥੋੜਾ ਜਿਹਾ ਸਪੈਸ਼ਲਾਈਜ਼ਡ ਹੈ ਬਿਕਾਜ਼ ਮੈਂ ਸਿਰਫ ਹੋਮਿਸਾਈਡ ਫਾਈਲਸ ਨਾਲ ਡੀਲ ਕਰਦੀ ਹਾਂ ਇਨਵੈਸਟੀਗੇਟਰਸ ਜਾਂਦੇ ਆ ਵੀ ਅਸੀਂ ਉਹਨਾਂ ਦੀ ਡੋਰ ਤੇ ਨੌਕ ਕਰਦੇ ਆ ਉਹਨਾਂ ਨੂੰ ਦੱਸਣ ਨੂੰ ਵੀ ਜਿਹੜਾ ਉਹਨਾਂ ਦਾ ਲਵਡ ਵਨ ਆ ਵੀ ਉਹਦਾ ਮਰਡਰ ਹੋ ਗਿਆ ਵੀ ਇਹ ਕਿੰਨੀ ਪਰੇਸ਼ਾਨੀ ਵਾਲੀ ਗੱਲ ਆ ਇਹ ਸਾਨੂੰ ਵੀ ਔਖਾ ਲੱਗਦਾ ਵੀ ਜਦੋਂ ਅਸੀਂ ਕਿਸੇ ਦੀ ਲਾਈਫ ਹਮੇਸ਼ਾ ਚੇਂਜ ਕਰਨ ਲੱਗੇ ਆ ਵੀ ਇਹ ਆਪਾਂ ਵੀ ਫਿਰ ਵੀ ਇਨਸਾਨ ਆ ਭਾਵੇਂ ਤੁਸੀਂ ਪੁਲਿਸ ਆਫਿਸਰ ਹੋ ਵਿਕਟਮ ਸਰਵਿਸਿਜ਼ ਹੋ ਗਏ ਜਦੋਂ ਪਹਿਲਾਂ ਕੋਈ ਹੋਮਿਸਾਈਡ ਹੁੰਦੀ ਆ ਅਸੀਂ ਇਨਵੈਸਟੀਗੇਟਰ ਦੇ ਨਾਲ ਜਾਂਦੇ ਆ ਤੇ ਫੈਮਿਲੀ ਨੂੰ ਇਨਫੋਰਮ ਕਰਦੇ ਆ ਵੀ ਜਿਹੜਾ ਤੁਹਾਡਾ ਲਵਡ ਵਨ ਆ ਵੀ ਉਹਦੀ ਮਰਡਰ ਜਾਂ ਤੁਸੀਂ ਕਹਿ ਲਓ ਹੋਮਿਸਾਈਡ ਹੋ ਗਈ ਸੋ ਉਸ ਵੇਲੇ ਅਸੀਂ ਇਮੋਸ਼ਨਲ ਸਪੋਰਟ ਦੇਣ ਲੱਗ ਪੈਂਦੇ ਆ ਉਸ ਵੇਲੇ ਫੈਮਲੀਜ਼ ਦੇ ਕਿੰਨੇ ਕੁਐਸਚਨ ਹੁੰਦੇ ਆ ਵੀ ਕੀ ਹੋ ਗਿਆ ਕਿਵੇਂ ਹੋ ਗਿਆ ਪ੍ਰੋਸੈਸ ਕੀ ਆ ਜਿਵੇਂ ਹੁਣ ਜੇ ਆਪਣੀ ਆਮ ਫੈਮਿਲੀ 'ਚ ਕੋਈ ਨੈਚੁਰਲ ਡੈਥ ਹੋਵੇ ਜਾਂ ਤੁਸੀਂ ਸਮਝ ਲਓ ਕਾਰ ਐਕਸੀਡੈਂਟ ਵੀ ਹੋ ਜਾਵੇ ਉਹ ਤੁਹਾਨੂੰ ਕ੍ਰਿਮੀਨਲ ਜਸਟਿਸ ਸਿਸਟਮ ਦੇ ਨਾਲ ਡੀਲ ਨਹੀਂ ਕਰਨਾ ਪੈਂਦਾ ਪਰ ਜਿਸ ਵੇਲੇ ਹੋਮਿਸਾਈਡ ਹੋ ਜਾਂਦੀ ਹੈ ਫੈਮਿਲੀ ਤਾਂ ਪਹਿਲਾਂ ਪਰੇਸ਼ਾਨ ਹੁੰਦੀ ਹੈ ਉਹ ਦੇਰ ਗ੍ਰੀਵਿੰਗ ਫਿਰ ਤੁਸੀਂ
ਵਿਕਟਮ ਸਰਵਿਸਿਜ਼ ਨਾਲ ਗੱਲ ਕਰਦੇ ਹਾਂ, ਕੋਰਨਰ ਸਰਵਿਸਿਜ਼ ਨਾਲ ਗੱਲ ਕਰਦੇ ਹਾਂ। ਸੋ ਇਹ ਅਸੀਂ ਉਹਨਾਂ ਨੂੰ ਸਾਰਾ ਪ੍ਰੋਸੈਸ ਐਕਸਪਲੇਨ ਕਰਦੇ ਹਾਂ। ਉਹਨਾਂ ਦੇ ਨਾਲ ਜਿਹੜੀ ਉਹਨਾਂ ਨੂੰ ਮਦਦ ਦੀ ਲੋੜ ਆ, ਕੋਈ ਫਿਊਨਰਲ ਅਰੇਂਜਮੈਂਟਸ ਦੀ ਲੋੜ ਆ ਜਾਂ ਕੋਰਨਰ ਨਾਲ ਗੱਲ ਕਰਨ ਨੂੰ, ਪੁਲਿਸ ਆਫਸਰ ਨਾਲ, ਅਸੀਂ ਉਹਨਾਂ ਨੂੰ ਫੁੱਲ ਸਪੋਰਟ ਦਿੰਦੇ ਹਾਂ। ਜਿਸ ਵੇਲੇ ਕੋਈ ਚਾਰਜਸ ਲੱਗ ਜਾਂਦੇ ਆ, ਤੁਸੀਂ ਗਾਂ ਕੋਰਟ ਪ੍ਰੋਸੈਸ ਮੂਵ ਫੋਰਵਰਡ ਹੁੰਦਾ, ਫਿਰ ਅਸੀਂ ਉਹਨਾਂ ਨੂੰ ਸਪੋਰਟ ਦਿੰਦੇ ਕੋਰਟ ਵਿੱਚ। ਕੋਰਟ ਵਿੱਚ ਵੀ ਤੁਸੀਂ ਸਮਝ ਸਕਦੇ ਆ ਵੀ ਇਹ ਕਿੰਨੀ ਪਰੇਸ਼ਾਨੀ ਹੈ, ਵੀ ਇਹ ਫੈਮਿਲੀ ਪਹਿਲੀ ਵਾਰੀ ਸੁਣ ਰਹੀ ਹੈ ਵੀ ਉਹਨਾਂ ਦੇ ਲਵਡ ਵਨ ਨੂੰ ਕੀ ਹੋਇਆ, ਰਾਈਟ? ਬਿਕਾਜ਼ ਇਹ ਕੋਈ ਸਰਕਾਰੀ ਵਕੀਲ, ਕਰਾਊਨ ਵਾਲੇ, ਪੁਲਿਸ ਵਾਲੇ ਪਹਿਲਾਂ ਇਨਫੋਰਮੇਸ਼ਨ ਇਹ ਨਹੀਂ ਦਿੰਦੇ, ਬਿਕਾਜ਼ ਉਹ ਫਾਈਲ ਦੀ ਇੰਟੈਗ੍ਰਿਟੀ ਤੇ ਐਵੀਡੈਂਸ ਨੂੰ ਪ੍ਰੀਜ਼ਰਵ ਕਰਨਾ ਚਾਹੁੰਦੇ ਆ। ਸੋ ਉਹ ਕੋਰਟ ਵਿੱਚ ਫਰਸਟ ਟਾਈਮ ਇਹ ਇਨਫੋਰਮੇਸ਼ਨ ਹੀਅਰ ਕਰਦੇ ਆ। ਸੋ ਉਸ ਵੇਲੇ ਜਾਂ ਮੈਂ ਹੋਵਾਂ ਸਰਕਾਰੀ ਵਕੀਲ ਦੇ ਨਾਲ, ਕਰਾਊਨ ਪ੍ਰੋਸੀਕਿਊਟਰ ਦੇ ਨਾਲ, ਇਨਵੈਸਟੀਗੇਟਰ ਦੇ ਨਾਲ, ਅਸੀਂ ਫੈਮਿਲੀ ਨੂੰ ਪ੍ਰਿਪੇਅਰ ਕਰਦੇ ਆ ਵੀ ਕਿਹੜਾ ਇਮੋਸ਼ਨਲ ਐਵੀਡੈਂਸ ਹੋਊਗਾ, ਤੁਸੀਂ ਕੀ ਸੁਣੋਗੇ, ਕਿਹੜੇ ਵਿਟਨੈਸ ਆਉਗੇ। ਸੋ ਅਸੀਂ ਫੈਮਿਲੀ ਨੂੰ ਦੱਸ ਸਕਦੇ ਵੀ ਜੇ ਤੁਸੀਂ ਇਹ ਕੋਰਟ ਵਿੱਚ ਬਹਿ ਕੇ ਸੁਣਨਾ ਮੰਗਦੇ ਆ, ਤੁਸੀਂ ਸੁਣ ਸਕਦੇ ਆ, ਨਹੀਂ ਆਪਾਂ ਬਾਹਰ ਵੀ ਵੇਟ ਕਰ ਸਕਦੇ ਆ, ਬਿਕਾਜ਼ ਇਹ ਤੁਸੀਂ ਅੰਡਰਸਟੈਂਡ ਕਰ ਸਕਦੇ ਆ ਵੀ ਇਹ ਬਹੁਤ ਮੁਸ਼ਕਿਲ ਇਨਫੋਰਮੇਸ਼ਨ ਹੁੰਦੀ ਹੈ ਇਹ ਸੁਣਨ ਨੂੰ। ਫੈਮਲੀਜ਼ ਹੁੰਦੇ ਆ ਉਹ ਵਿਕਟਮ ਸਰਵਿਸਿਜ਼ ਡਿਕਲਾਈਨ ਕਰ ਦਿੰਦੇ ਆ, ਪਰ ਫਿਰ ਵੀ ਅਸੀਂ ਉਹਨਾਂ ਨੂੰ ਇਨਕਰੇਜ ਕਰਦੇ ਆ ਵੀ ਤੁਸੀਂ ਵਿਕਟਮ ਸਰਵਿਸਿਜ਼ ਦੀ ਮਦਦ ਲਓ, ਬਿਕਾਜ਼ ਇਹ ਜਿਹੜਾ ਕ੍ਰਿਮੀਨਲ ਜਸਟਿਸ ਸਿਸਟਮ ਦਾ ਪ੍ਰੋਸੈਸ ਆ, ਇਹ ਕਈ ਵਾਰੀ ਮੁਸ਼ਕਿਲ ਹੋ ਜਾਂਦਾ। ਜੇ ਤੁਸੀਂ ਕੋਰਟ ਜਾਂਦੇ ਆ, ਤੁਹਾਨੂੰ ਕੋਈ ਲੈਂਗੁਏਜ ਦੀ ਨਹੀਂ ਸਮਝ ਜਾਂ ਤੁਸੀਂ ਫੈਮਿਲੀਅਰ ਨਹੀਂ ਉਹ ਪ੍ਰੋਸੈਸ ਨਾਲ, ਜੇ ਤੁਹਾਡਾ ਕੋਈ ਵਿਕਟਮ ਸਰਵਿਸਿਜ਼ ਦੇ ਨਾਲ ਤੁਹਾਨੂੰ ਉਹ ਪਰਸਨ ਸਪੋਰਟ ਕਰਦਾ, ਉਹ ਤੁਹਾਨੂੰ ਪ੍ਰੋਸੈਸ ਐਕਸਪਲੇਨ ਕਰ ਸਕਦਾ, ਫਿਰ ਤੁਹਾਡੀ ਜਿਹੜੀ ਪਰੇਸ਼ਾਨੀ ਹੈ ਉਹ ਥੋੜੀ ਜਿਹੀ ਘਟ ਜਾਂਦੀ ਆ। ਪਰ ਜਿਹੜੀ ਫੈਮਲੀਜ਼ ਹੁਣ ਉਹਨਾਂ ਕੋਲ ਵਿਕਟਮ ਸਰਵਿਸਿਜ਼ ਦੀ ਸਪੋਰਟ ਹੈਗੀ ਆ, ਉਹ ਕਹਿੰਦੇ ਵੀ ਜਿਹੜੀ ਗੱਲ ਅਸੀਂ ਤੁਹਾਡੇ ਨਾਲ ਕਰ ਸਕਦੇ ਹਾਂ ਪ੍ਰਾਈਵੇਸੀ 'ਚ, ਅਸੀਂ ਆਪਣੀ ਫੈਮਲੀ ਨਾਲ ਨਹੀਂ ਕਰ ਸਕਦੇ, ਬਿਕਾਜ਼ ਜਦੋਂ ਤੁਸੀਂ ਪ੍ਰੋਫੈਸ਼ਨਲ ਪਰਸਨ ਨਾਲ ਗੱਲ ਕਰਦੇ ਆ, ਵਿਕਟਮ ਸਰਵਿਸਿਜ਼ ਪ੍ਰੋਫੈਸ਼ਨਲ ਨਾਲ, ਫੈਮਲੀ ਨਾਲ, ਉਹ ਹੋਰ ਗੱਲ ਹੋ ਜਾਂਦੀ ਆ। ਕੈਨੇਡਾ ਬਹੁਤੇ ਪੰਜਾਬੀਆਂ ਲਈ ਹੁਣ ਸੁਰੱਖਿਅਤ ਨਹੀਂ ਰਿਹਾ। ਆਏ ਦਿਨ ਪੰਜਾਬੀਆਂ ਦੀ ਮੌਤ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਹੁਣ ਕੈਨੇਡਾ ਦੇ ਸ਼ਹਿਰ ਐਡਮਿੰਟਨ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ 24 ਸਾਲਾ ਪੰਜਾਬੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਘਟਨਾ ਰਾਤ ਨੂੰ ਵਾਪਰੀ ਸੀ ਤੇ ਪੁਲਿਸ ਵੱਲੋਂ ਹੁਣ ਸਨਰਾਜ ਸਿੰਘ ਦੀ ਪਛਾਣ ਜਾਰੀ ਕੀਤੀ ਗਈ ਹੈ। ਐਡਮਿੰਟਨ ਪੁਲਿਸ ਨੂੰ ਗੋਲੀਬਾਰੀ ਦੀ ਸੂਚਨਾ ਮਿਲੀ ਸੀ। ਮੌਕੇ ਤੇ ਪੁੱਜੀ ਪੁਲਿਸ ਨੂੰ ਉੱਥੇ ਜ਼ਖਮੀ ਹਾਲਾਤ 'ਚ ਇੱਕ ਨੌਜਵਾਨ ਮਿਲਿਆ, ਜਿਸ ਦੀ ਬਾਅਦ 'ਚ ਪਛਾਣ ਸਨਰਾਜ ਸਿੰਘ ਵਜੋਂ ਹੋਈ। ਉਸਦੇ ਕਈ ਗੋਲੀਆਂ ਵੱਜੀਆਂ ਹੋਈਆਂ ਸਨ। ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਸਿੱਖ ਕਨਫੈਡਰੇਸੀ ਅਤੇ ਸਿੱਖ ਸਾਮਰਾਜ ਵੱਲੋਂ ਬਹੁਤ ਹੀ ਧਿਆਨ ਨਾਲ ਤਿਆਰ ਕੀਤੀਆਂ ਦੁਰਲੱਭ ਤੇ ਵਿਸ਼ੇਸ਼ ਵਸਤੂਆਂ, ਜੋ ਕਿ ਨਵੀਂ ਪੀੜ੍ਹੀ ਲਈ ਇੱਕ ਮਾਰਗਦਰਸ਼ਨ ਵਜੋਂ ਕੰਮ ਕਰਨਗੀਆਂ ਅਤੇ ਇਤਿਹਾਸ ਦੇ ਝਰੋਖੇ ਤੇ ਨਜ਼ਰ ਮਾਰਨ ਦਾ ਕੰਮ ਕਰਨਗੀਆਂ। ਉਹਨਾਂ ਦੀ ਪ੍ਰਦਰਸ਼ਨੀ ਤੇ ਸਰਕਾਰੇ ਖਾਲਸਾ ਦੇ ਨਾਨਕਸ਼ਾਹੀ ਸਿੱਕਿਆਂ ਦੀ ਮਹਾਨ ਇਤਿਹਾਸਕ ਪ੍ਰਦਰਸ਼ਨੀ ਗੁਰੂ ਨਾਨਕ ਨਿਸ਼ਕਾਮ ਸੇਵਕ ਜਥੇ ਵੱਲੋਂ 18 ਤੋਂ 20 ਸੋਹੋ ਰੋਡ ਹੈਡਵਰਥ ਬਰਮਿੰਗਮ UK ਵਿੱਚ 17 ਦਸੰਬਰ ਤੋਂ 2 ਜਨਵਰੀ ਤੱਕ ਲਾਈ ਜਾਵੇਗੀ। ਇਹ ਇਤਿਹਾਸਿਕ ਪ੍ਰਦਰਸ਼ਨੀ ਲਈ ਐਂਟਰੀ ਬਿਲਕੁਲ ਫ੍ਰੀ ਰੱਖੀ ਹੋਈ ਹੈ, ਤਾਂ ਜੋ ਸੰਗਤਾਂ ਇਸ ਇਤਿਹਾਸਿਕ ਪ੍ਰਦਰਸ਼ਨੀ ਰਾਹੀਂ ਵੱਧ ਤੋਂ ਵੱਧ ਇਤਿਹਾਸਕ ਚੀਜ਼ਾਂ ਬਾਰੇ ਜਾਣੂ ਹੋ ਸਕਣ। ਫਿਲਹਾਲ ਵੱਲ ਪੰਜਾਬੀ ਨਿਊਜ਼ ਵਿੱਚ ਇੰਨਾ ਹੀ। ਦੇਸ਼ ਦੁਨੀਆ ਦੀ ਹੋਰ ਖਬਰਾਂ ਲਈ ਵੇਖਦੇ ਰਹੋ ਚੜ੍ਹਦੀ ਕਲਾ ਟਾਈਮ TV। ਮੈਨੂੰ ਦਿਓ ਆਗਿਆ। ਧੰਨਵਾਦ।